और मैं सच्ची नहीं पता कि बुढ़ा तुम्हें कितने दे। उस तो बाद सुरेंद्र मैनू कदे नहीं मिलिया। होता छड़ के मैनू कितने दूर चला गया। सगो ने गुस्से चाके मेरे नाल सारे रिश्ते खत्म कर ले। अपना घर बदल लिया ते पता नहीं कित्थे चला गया। उन्हें तो मेरे दिते पैसे भी मोड़ दिते। मैं अपनी कसम खा के कहना मैंने सच्ची नहीं पता कि सुरेंद्र ते तेरी थी कितने ने। मैनू माफ कर दे मेरे पुत्र, हो सके तो मैनू माफ कर दे। भुल जाओ पापा जी, ऐ तां तुसी भुल ही जाओ। अपनी जीवन दे जी मैं तुहानू कदे माफ नहीं कर सकती, कदे भी नहीं। जने लबने ने छेती तो छेती। पापा जी ने तेरे नाल बड़ा गलत किया पावनी, पर तू फिक्र ना कर, असी दोवे मिलके तेरी तीनू लब लवांगे। पर किवे करन जी, किवे ना भी अप्पा सुरेंद्र अंकल नू तो कोई अता पता ही नहीं है। पावनी तो भूल रही है कि मैं पुलिस वाला, साडे लिए कुछ भी पता लाना कोई औखा काम नहीं। जिवे तू मैनू फोन किया सी ना, उस वेले मैं अपनी टीम नू सारी डिटेल्स दे के सुरेंद्र जी नू लभन लई कह दिता सी। थैंक यू करण जी, तुसी सच्ची मेरे लिए बड़ा कुछ कर रहे हो। पावनी मैं तेरे लिए कुछ भी कर सकता। तेरे सोने जे चेहरे ते मैं हमेशा प्यारी जी स्माइल देखना चाहूंगा। पावनी मैंने तेरे नाल एक जरूरी गल करनी सी। जे तुसी फर्टिलिटी ट्रीटमेंट बारे गल करना चाहते हो करण जी, तो मैंने इस बारे कोई गल नहीं करनी। मैं ये ट्रीटमेंट लेना चाहनी हूँ। हाँ जब ये ट्रीटमेंट सफल नहीं होया तो असी सरो किसी बारे सोचांगे। पावनी तू तो समझ क्यों नहीं रही, डॉक्टर ने साफ साफ किया है कि यह ट्रीटमेंट तेरे लिए डेंजरस हो सकता है। ते मैं भी बच्चा चाहना, लेकिन इन्हें वे रिश्ते नहीं। तुसी भी तो शहर में सेफ रखने लिए रोज जान का रिस्क लेंदे हो ना करण जी। मैंने भी साड़ी खुशी लिए एक बारी रिस्क लेन दो। बाकी मैंने पता है तुसी मेरे नाल हो ना, मैं जानती हूँ तुसी मेरा पूरा ख्याल रखोगे। प्लीज करण जी। ठीक है, जे तू अपना मन बना लिया तो असि कल ही डॉक्टर कोल चलते ते उन्होंने कह देंगे कि असि IVF ट्रीटमेंट लई रेडी है। ओके जी इंस्पेक्टर गुरपाल। सर जी तुसी उस बच्ची बारे पता करने लिए क्या सी ना? अजी कुछ पता चले? सर जी असल विच जो सतपाल ने बच्ची सुरेंद्र नूं दित्ती सी उदों सुरेंद्र कोल पैसे की कमी सी, इस करके सुरेंद्र ने वो बच्ची अगे दूजे कपल नूं दे दित्ती सी। ते असी उस कपल का पता ला लिया है ते कल उन्हां नूं थाने विच बुलाया तुहानूं मिलण लई। थैंक यू इंस्पेक्टर गुरपाल। पावनी सुरेंद्र जी ने तुहाडी तीनू किसी होर कपल नूं अगे दे दिता सी,
ਤੇ ਉਹ ਕਪਲ ਕਰ ਥਾਣੇ ਆ ਰਹੇ ਸਾਨੂੰ ਮਿਲਣ ਲਈ। ਸੱਚ? ਹਾਂ। ਤੁਹਾਡਾ ਲੱਖ ਲੱਖ ਸ਼ੁਕਰ ਹੈ ਮਾਤਾ ਰਾਣੀ, ਤੁਸੀਂ ਮੈਨੂੰ ਮੇਰੀ ਭਗਤੀ ਦਾ ਫਲ ਇੰਨਾ ਛੇਤੀ ਦੇ ਦਿੱਤਾ। ਹੈਲੋ, ਕੌਣ ਬੋਲਦਾ ਬਾਈ? ਉਹ ਤੇਰੀ ਫੋਨ ਕਿਸੇ ਹੋਰ ਨੇ ਚੱਕ ਲਿਆ। ਸਤਿ ਸ਼੍ਰੀ ਅਕਾਲ ਮੈਡਮ ਜੀ, ਸਾਡਾ ਬੈਂਕ ਬੜੇ ਘੱਟ ਵਿਆਜ ਤੇ ਲੋਨ ਦੇ ਰਿਹਾ ਜੀ, ਤੇ ਮੈਂ ਤਾਂ ਪਰਸਨਲ ਲੋਨ ਲਈ ਫੋਨ ਕਰ ਰਿਹਾ ਸੀ। ਤੁਸੀਂ ਫੋਨ ਹੀ ਨਹੀਂ ਚੱਕ ਰਹੇ ਹੋ? ਉਹ ਫਿੱਟੇ ਮੂੰਹ ਤੇਰੀ, ਵੇ ਤੇਰਾ ਦਿਮਾਗ ਤਾਂ ਠੀਕ ਹੈ ਔਰ ਤੂੰ ਸਾਨੂੰ ਲੋਨ ਦੇਂਗਾ? ਵੇ ਤੇਰਾ ਤਾਂ ਬੈਂਕ ਸਣੇ ਜ਼ਮੀਨ ਅਸੀਂ ਖਰੀਦ ਲਈਏ ਨਾ, ਤੂੰ ਜਾਣਦਾ ਕਿਹੜੇ ਖਾਨਦਾਨ ਨੂੰ ਫੋਨ ਕਰਦਾ? ਦੁਬਾਰਾ ਫੋਨ ਨਾ ਇੱਥੇ ਕਰੀ, ਜੇ ਕੀਤਾ ਤਾਂ ਸੋਚ ਲਵੀ। ਮੈਂ ਆਪ ਆ ਕੇ ਨਾ ਤੇਰੇ ਬੈਂਕ ਨੂੰ ਜਿੰਦਰੇ ਲਾ ਕੇ ਜਾਊਂਗੀ। ਉਹ ਜਾਂਦੇ ਨੇ ਮੂੰਹ ਚੱਕ ਕੇ। ਇਸ ਵਾਰ ਤਾਂ ਬਚ ਗਏ। ਲੈ ਹੁਣ ਨੀ ਦੁਬਾਰਾ ਤੈਨੂੰ ਫੋਨ ਕਰਦਾ ਮਰ ਜਾਣਾ। ਚੱਲ ਛੱਡ ਪਰਾ, ਆਪਾਂ ਮਾਵਾਂ ਧੀਆਂ ਰੋਟੀ ਖਾਈਏ। ਜੇ ਹਜੇ ਵੀ ਤੂੰ ਆਪਣੇ ਜੀਵਨ ਵਿੱਚ ਖੁਸ਼ੀਆਂ ਪਾਉਣਾ ਚਾਹੁੰਦੀ ਹੈ ਤੇ ਪਹਿਲੇ ਵਾਂਗ ਹੀ ਤੈਨੂੰ ਆਪਣੇ ਅੰਦਰ ਵਿਸ਼ਵਾਸ ਔਰ ਸ਼ਰਧਾ ਜਗਾਉਣੀ ਪਏਗੀ। ਉਹ ਮਾਂ ਚਿੰਤਪੁਰਨੀ ਹੈ, ਤੇਰੇ ਸਾਰੇ ਦੁੱਖਾਂ ਨੂੰ ਸੁੱਖ ਵਿੱਚ ਬਦਲ ਦੇਗੀ, ਤੈਨੂੰ ਖੁਸ਼ੀਆਂ ਦੇਗੀ। ਜਿਹੜੇ ਤੇਰੇ ਮਨ ਦੇ ਵਿੱਚ ਦੁਵਿਧਾ ਚੱਲ ਰਹੀ ਹੈ, ਤੇਰੀ ਬੇਚੈਨੀ ਨੂੰ ਖਤਮ ਕਰਨ ਵਾਸਤੇ ਉਹ ਤੈਨੂੰ ਧੀ ਵੀ ਤੇਰੀ ਵਾਪਸ ਕਰੇਗੀ। ਇਹਨਾਂ ਨਰਾਤਿਆਂ ਦੇ ਵਿੱਚ ਸੱਚੇ ਮਨ ਨਾਲ, ਸੱਚੀ ਸ਼ਰਧਾ ਨਾਲ ਉਸ ਮਾਤਾ ਰਾਣੀ ਦਾ ਧਿਆਨ ਕਰ। ਉਹ ਮਾਤਾ ਰਾਣੀ ਆਪਣੇ ਭਗਤਾਂ ਨੂੰ ਨਿਰਾਸ਼ ਨਹੀਂ ਕਰਦੀ। ਪਾਵਨੀ ਮੇਰੀ ਬੱਚੀ, ਸੁੱਖ ਤੇ ਦੁੱਖ ਇਨਸਾਨ ਦੀ ਜ਼ਿੰਦਗੀ ਦਾ ਹਿੱਸਾ ਹੈ ਤੇ ਉਹਦੀ ਸੱਚੀ ਪਰਖ ਦੁੱਖਾਂ ਵਿੱਚ ਹੀ ਹੁੰਦੀ ਹੈ। ਤੂੰ ਬੜਾ ਹੌਸਲਾ ਰੱਖਿਆ ਮੇਰੀ ਬੱਚੀ, ਤੇ ਹੁਣ ਤੈਨੂੰ ਸੱਚ ਦੱਸਣ ਦਾ ਸਮਾਂ ਆ ਗਿਆ। ਹਾਂ, ਇਹ ਸੱਚ ਹੈ, ਤੇਰੀ ਧੀ ਜਿਉਂਦੀ ਹੈ। ਵੈਸੇ ਇੱਕ ਗੱਲ ਦੱਸਾਂ, ਜਮਾ ਸੱਚ, ਤੇਰੀ ਕੁੱਖ ਸੁਣਨੀ ਨਹੀਂ ਹੈਗੀ। ਜਿਹਨੂੰ ਤੂੰ ਮਰਿਆ ਸਮਝ ਰਹੀ ਹੈ ਉਹ ਜਿਉਂਦੀ ਹੈ, ਤੇ ਦੂਜਿਆਂ ਦੀ ਦਿੱਤੀ ਬੁਰਖਿਆ ਤੇ ਜ਼ਿੰਦਗੀ ਕੱਟ ਰਹੀ ਹੈ। ਹੈਰਾਨ ਹੋਣ ਦੀ ਲੋੜ ਨਹੀਂ ਹੈਗੀ, ਜੋ ਲਿਖਿਆ ਇਕਦਮ ਸੱਚ ਲਿਖਿਆ। ਨਹੀਂ ਯਕੀਨ ਆਉਂਦਾ ਤਾਂ ਆਪਣੇ ਪਿਓ ਨੂੰ ਪੁੱਛ। ਮੈਂ ਉਸ ਦਿਨ ਉੱਥੇ ਹੀ ਸੀ ਤੇ ਮੈਂ ਤੁਹਾਨੂੰ ਵੀ ਚੰਗੀ ਤਰ੍ਹਾਂ ਜਾਣਦੀ ਹਾਂ। ਮੈਂ ਤੁਹਾਡੀ ਗੁਨਹਿਗਾਰ ਹਾਂ। ਮੈਂ ਸਰਪੰਚ ਜੀ ਨੂੰ ਦੇਖਿਆ ਸੀ ਉੱਥੇ, ਉਹ ਤੁਹਾਡੀ ਬੱਚੀ ਨੂੰ ਜਾ ਕੇ ਕਿਸੇ ਨੂੰ ਕਹਿ ਰਹੇ ਸੀ ਕਿ ਇਹਨੂੰ ਇੱਥੋਂ ਦੂਰ ਲੈ ਜਾ, ਤੇ ਉਹਨੂੰ 50,000 ਰੁਪਏ ਵੀ ਦਿੱਤੇ ਸੀ। ਮੈਂ ਬੜੀ ਦੁਵਿਧਾ ਵਿੱਚ ਹਾਂ ਪੰਡਿਤ ਜੀ, ਮੇਰੀ ਸਮੱਸਿਆ ਦਾ ਹੱਲ ਕਰੋ। ਤੂੰ ਹਲੇ ਵੀ ਆਪਣੇ ਸਵਾਲਾਂ ਦੇ ਭਵੰਡਰ ਵਿੱਚ ਫਸੀ ਹੋਈ ਹੈ, ਤੇ ਤੇਰੀ ਅੱਖਾਂ ਦੇ ਵਿੱਚ ਸਵਾਲ ਹੀ ਸਵਾਲ ਹੈ ਤੇ ਮਨ ਦੇ ਵਿੱਚ ਆਪਣੀ ਧੀ ਨੂੰ ਪਾਉਣ ਦੀ ਤ੍ਰਿਸ਼ਨਾ ਹੈ। ਤੁਸੀਂ ਤਾਂ ਜਾਣ ਹੀ ਜਾਣੋ ਪੰਡਿਤ ਜੀ, ਤੁਸੀਂ ਮੈਨੂੰ ਦੱਸਿਆ ਸੀ ਕਿ ਮੇਰੀ ਧੀ ਜਿਉਂਦੀ ਹੈ, ਹੁਣ ਤੁਸੀਂ ਮੈਨੂੰ ਦੱਸ ਦਿਓ ਕਿ ਉਹ ਕਿੱਥੇ ਹੈ ਤੇ ਕਿਹੜੇ ਹਾਲ ਵਿੱਚ ਹੈ। ਮੈਂ ਜਾਣਦਾ ਵਾਂ ਤੂੰ ਆਪਣੀ ਬੱਚੀ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਹੁਣ ਤੂੰ ਥੱਕ ਗਈ ਹੈ। ਪਰ ਤੂੰ ਆਪਣੇ ਹਰ ਜਵਾਬ ਦੇ ਬੜੀ ਨੇੜੇ ਆ ਬੱਚੀ, ਯਾਦ ਰੱਖ ਮਾਤਾ ਰਾਣੀ ਦੀ ਕਿਰਪਾ ਉਹਨਾਂ ਤੇ ਹੁੰਦੀ ਹੈ ਜਿਹਦੇ ਮਨ ਦੇ ਵਿੱਚ ਸੱਚਾ ਵਿਸ਼ਵਾਸ ਤੇ ਸ਼ਰਧਾ ਹੁੰਦੀ ਹੈ। ਮਾਫ ਕਰ ਦਿਓ ਸਤਪਾਲ ਜੀ, ਮੈਂ ਤੁਹਾਡਾ ਬੜਾ ਸਤਿਕਾਰ ਕਰਦਾ ਤੇ ਜਦੋਂ ਤੱਕ ਵੀ ਤੁਹਾਡੇ ਕੋਲ ਰਿਹਾ ਉਸ ਘਰ ਨੂੰ ਆਪਣਾ ਘਰ ਸਮਝਦਿਆ ਰਿਹਾ, ਪਰ ਹੁਣ ਤੁਸੀਂ ਮੇਰੇ ਕੋਲੋਂ ਜੋ ਕਰਵਾਉਣਾ ਚਾਹੁੰਦੇ ਹੋ ਉਹ ਮੈਂ ਕਦੇ ਨਹੀਂ ਕਰ ਸਕਦਾ। ਇਹ ਗੱਲ ਮੈਂ ਤੁਹਾਡੇ ਕੋਲੋਂ ਪੈਸੇ ਮੰਗਣ ਲਈ ਨਹੀਂ ਲਿਖ ਰਿਹਾ, ਬਲਕਿ ਮੈਂ ਤਾਂ ਤੁਹਾਡੇ ਦਿੱਤੇ ਉਹ ਪੈਸੇ ਵੀ ਮੋੜ ਰਿਹਾ ਹਾਂ ਜਿਹੜੇ ਤੁਸੀਂ ਮੈਨੂੰ ਪਾਵਨੀ ਪੁੱਤਰ ਦੀ ਧੀ ਨੂੰ ਮੁਕਾਨ ਲਈ ਦਿੱਤੇ ਸੀ। ਮੈਂ ਐਸਾ ਪਾਪ ਨਹੀਂ ਕਰ ਸਕਦਾ। ਜੇ ਤੁਸੀਂ ਮੇਰੇ ਨਾਲ ਨਾਰਾਜ਼ ਵੀ ਹੁੰਦੇ ਤਾਂ ਵੀ ਮੈਨੂੰ ਪਰਵਾਹ ਨਹੀਂ। ਮੈਂ ਉਸ ਬੱਚੀ ਨੂੰ ਆਪਣੀ ਤੋਤੀਆਂ ਵਾਂਗ ਪਾਲਾਂਗਾ ਤੇ ਉਹਦਾ ਨਾਨਾ ਬਣ ਕੇ ਉਹਨੂੰ ਸਦਾ ਪਿਆਰ ਦਿਆਂਗਾ। ਹੋ ਸਕੇ ਤਾਂ ਉਸ ਬੱਚੀ ਦੀ ਚੰਗੀ ਜ਼ਿੰਦਗੀ ਲਈ ਅਰਦਾਸ ਕਰਨਾ ਹੈਗੀ ਤਾਂ ਅਸਲ ਵਿੱਚ ਉਹ ਤੁਹਾਡੀ ਦੋਤੀ ਨਾ। ਸੁਨੀਲ
सच तो यह है जी कि साड़ी कोई औलाद नहीं सी, इस करके सुरेंद्र जी ने वो बच्ची सानू दे दिती। असी बहुत खुश सी, पर साड़ी खुशी ज्यादा देर तक नहीं रह सकी क्योंकि वो बच्ची बड़ी कमजोर सी। असी उन्हें सब कुछ दिता पर 4 साल होने तक उन्हें टीबी हो गई ते वो नहीं बचा। मेरा दिल बहुत घबरा रहा है बा, ठहर करी बस। मैडम तुसी अंदर नहीं आ सकते। मेरी बच्ची, तुहाडी बच्ची बिल्कुल ठीक है, तुसे अपने वार्ड च वापस जाओ। कर सकती हूं मेरा दिल तेरी धड़कन नु सुन रहा है। काश काश मैंने तेरे कोलो वक्त नहीं किता होता, काश तू मेरे नाल ही होती मेरी बच्ची। हुण तां तेरे होने की उम्मीद भी खत्म होने जा रही है। तेनू खोन दे इस एहसास नाल किवें जीवांगी मेरी बच्ची। तैनू दस दियो मां, मेरी धी लखां विचों एक है मेरी बच्ची है। परियां नालों भी वध सोनी है तेरी धी। अखां ओदियां हिरनी वर्गियां, रूह तो भी वध कोमल ने ओदे वार।
ओदे चेहरे ते जो नूर है ओनू वेख के सब दुख दर्द दूर हो जाता है। ओदी मन दिया अखां विच चन वर्गी शीतलता है ते ओदी मुस्कुराहट विच तितलियां वर्गी चंचलता है। मैनू ओदे बारे होर कुछ दसोगा, मेरी इस अधूरी तस्वीर नू पूरा करवा दियो। मैं अपनी दीदी तस्वीर नू अपने दिल विच उतारना चाहुंनी हां। दसो मां, मैनू ओदे बारे होर दसो। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਤੇਜੀ, ਛੁਟਕੂ ਕਿਵੇਂ ਹੈ? ਹਾਂਜੀ ਹਾਂਜੀ ਭਾਜੀ, ਛੁਟਕੂ ਠੀਕ ਹੈ ਜੀ। ਨਾਲੇ ਮੈਂ ਤਾਂ ਬੜਾ ਖੁਸ਼ ਹੈ ਜੀ ਕਿ ਇਸ ਘਰ ਤੋਂ ਦੂਰ ਆਪਣੇ ਬਾਪੂ ਜੀ ਨਾਲ ਹੈ। ਨਾਲੇ ਉੱਥੇ ਤਾਂ ਉਹਦੀ ਉਮਰ ਦੇ ਬੜੇ ਨਿਆਣੇ ਹੈ ਜੀ, ਸਾਡੇ ਚਾਚਾ ਜੀ ਵੀ ਉੱਥੇ ਨੇ, ਉਹ ਤਾਂ ਬੜਾ ਖਿਆਲ ਰੱਖਦੇ ਨੇ ਜੀ ਮਿਹਰ ਦਾ। ਨਾਲੇ ਭਾਜੀ ਤੁਹਾਨੂੰ ਪਤਾ ਉੱਥੇ ਸਾਡਾ ਅੰਬਾਂ ਦਾ ਬਾਗ ਹੈ, ਨਾਲੇ ਮਿਹਰ ਨੂੰ ਤਾਂ ਅੰਬ ਬੜੇ ਪਸੰਦ ਹੈ ਜੀ। ਹਾਂਜੀ, ਮੈਨੂੰ ਤਾਂ ਲੱਗਦਾ ਛੁਟਕੂ ਸਾਰਾ ਦਿਨ ਅੰਬਾਂ ਦੇ ਬਾਗ 'ਚ ਖੇਲਦੀ ਰਹਿੰਦੀ ਹੋਣੀ ਹੈ, ਨਾਲੇ ਅੰਬ ਚੁੱਪੀ ਜਾਂਦੀ ਹੋਣੀ ਹੈ। ਮੈਂ ਤੁਹਾਨੂੰ ਉਹਦੀ ਫੋਟੋ ਭੇਜੂਗਾ ਜੀ ਪਿੰਡ ਵਾਲੀ। ਹਾਂਜੀ ਹਾਂਜੀ, ਜ਼ਰੂਰ ਭੇਜ ਦਿਓ, ਤੇ ਉਹਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏ ਤੁਸੀਂ ਮੈਨੂੰ ਦੱਸ ਦੇਣਾ। ਹਾਂਜੀ ਹਾਂਜੀ ਭਾਜੀ, ਤੁਸੀਂ ਮਿਹਰ ਦਾ ਇੰਨਾ ਖਿਆਲ ਰੱਖਦੇ ਹੋ, ਸਾਨੂੰ ਤਾਂ ਇਹੀ ਬੜੀ ਖੁਸ਼ੀ ਹੁੰਦੀ ਹੈ ਜੀ। ਚਲੋ ਜੀ ਠੀਕ ਹੈ, ਮੈਂ ਫੋਨ ਰੱਖਦਾ। ਹਾਂ ਠੀਕ ਹੈ ਭਾਜੀ, ਮੈਂ ਵੀ ਬਾਹਰ ਆਇਆ ਸੀ ਜੀ ਕਿਤੇ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੁਸੀਂ ਉਹਨੂੰ ਯਾਦ ਕਰੀ ਜਾਂਦੇ ਤੇ ਉਹ ਅੰਬਾਂ ਦੇ ਰੁੱਖਾਂ ਤੇ ਚੜ ਕੇ ਅੰਬ ਖਾਣ ਵਿੱਚ ਬਿਜ਼ੀ ਹੈ। ਹੁਣ ਉਹਦੀ ਚਿੰਤਾ ਛੱਡ ਦਿਓ। ਕਰਨ ਜੀ, ਮੈਨੂੰ ਲੱਗਦਾ ਹੈ ਸਾਨੂੰ ਮੇਰਾ ਹਾਰਮੋਨਲ ਟ੍ਰੀਟਮੈਂਟ ਸ਼ੁਰੂ ਕਰਵਾ ਲੈਣਾ ਚਾਹੀਦਾ ਹੈ। ਸ਼ਾਇਦ ਮਾਤਾ ਰਾਣੀ ਵੀ ਇਹੀ ਚਾਹੁੰਦੀ ਹੈ। ਹੁਣ ਸਾਨੂੰ ਆਪਣੀ ਫੈਮਿਲੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਬਾਬੀ, ਮੈਂ ਇੱਕ ਵਾਰੀ ਹੋਰ ਪੁੱਛ ਰਿਹਾ, ਤੁਸੀਂ ਬਿਲਕੁਲ ਸ਼ੋਰ ਹੋ? ਕਿਉਂਕਿ ਇਹਦੇ ਵਿੱਚ ਰਿਸਕ ਇਨਵੋਲਵ ਹੈ ਨਾ। ਮੈਂ ਜਾਣਦੀ ਹਾਂ ਕਰਨ ਜੀ ਕਿ ਇਹ ਟ੍ਰੀਟਮੈਂਟ ਥੋੜਾ ਜਿਹਾ ਰਿਸਕੀ ਹੈ। ਮੈਂ ਇਹ ਵੀ ਜਾਣਦੀ ਹਾਂ ਕਿ ਤੁਸੀਂ ਥੋੜੇ ਜਿਹੇ ਡਰੇ ਹੋਏ ਵੀ ਹੋ, ਪਰ ਆਪਣੇ ਬੱਚੇ ਲਈ ਮੈਂ ਕੁਝ ਵੀ ਕਰਨ ਲਈ ਤਿਆਰ ਹਾਂ। ਠੀਕ ਹੈ ਭਾਬੀ, ਡਾਕਟਰ ਖੰਨਾ ਨੇ ਜਿਹੜੇ ਡਾਕਟਰ ਦਾ ਨਾਂ ਦੱਸਿਆ ਸੀ ਨਾ, ਉਹਨਾਂ ਨੂੰ ਫੋਨ ਕਰਕੇ ਮੈਂ ਅਪਾਇੰਟਮੈਂਟ ਫਿਕਸ ਕਰ ਲੈਂਦਾ। ਠੀਕ ਹੈ, ਮਾਤਾ ਰਾਣੀ, ਹੁਣ ਬਸ ਤੁਹਾਡੀ ਕਿਰਪਾ ਚਾਹੀਦੀ ਹੈ, ਫਿਰ ਸਾਡੀ ਫੈਮਿਲੀ ਪੂਰੀ ਹੋ ਜਾਣੀ। ਮੰਨਦਾ ਫਿਰ ਲੱਡੂ ਉਸਤਾਦ ਨੂੰ, ਤੂੰ ਐਵੇਂ ਡਰੀ ਜਾਂਦਾ ਸੀ ਸਤਪਾਲ, ਪੈਸੇ ਨੀ ਦਿੰਦਾ ਪੈਸੇ ਨੀ ਦਿੰਦਾ, ਆ ਚੱਕ ਭਾਈ ਪੈਸੇ ਦੇ ਦੇ ਨਾ ਫਿਰ। ਹਾਂ ਯਾਰ, ਪੈਸੇ ਤਾਂ ਦੇਤੇ, ਆਉਂਦਾ ਤਾਂ ਪਿਓ ਵੀ ਦਿੰਦਾ। ਆ ਸਤਪਾਲ ਹੈ ਨਾ, ਆ ਸਾਡਾ ਸੋਨੇ ਦਾ ਆਂਡਾ ਦੇਣ ਵਾਲੀ ਮੁਗਰੀ ਹੈ, ਮੁਗਰੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਕੌਣ ਆ ਤੂੰ ਤੇ ਮੈਨੂੰ ਇੱਥੇ ਮਿਲਣ ਲਈ ਕਾਹਦੇ ਲਈ ਬੁਲਾਇਆ? ਉਹਨਾਂ ਜੀ ਇੱਕ ਮਾਸੂਮ ਜੀ ਬੱਚੀ ਬਾਰੇ ਗੱਲ ਕਰਨੀ ਹੈ, ਜਿਹੜੀ ਰਿਸ਼ਤੇਦਾਰੀ 'ਚ ਤੁਹਾਡੀ ਦੋਹਤੀ ਲੱਗਦੀ। ਵੇਖੋ ਜੀ, ਮੈਂ ਨਾ ਤੁਹਾਨੂੰ ਤੰਗ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਤੁਹਾਡੀ ਧੀ ਨੂੰ ਕਰਨਾ ਚਾਹੁੰਦਾ, ਬਸ ਮੇਰਾ ਮੂੰਹ ਬੰਦ ਕਰਨ ਵਾਸਤੇ ਨਾ ਤੁਹਾਨੂੰ ਕੁਝ ਕੀਮਤ ਚੁਕਾਉਣੀ ਪੈਣੀ ਹੈ। ਮੈਂ ਤੇਰਾ ਮੂੰਹ ਹੀ ਨਹੀਂ, ਤੇਰੇ ਸਾਹ ਵੀ ਬੰਦ ਕਰ ਦੂੰਗਾ।
फिर ना तू किसी मिलना ते ना तेरी लाश। मैं भी घरों कच्चे पैर नहीं आया सरपंच साहब। जे मेरा बाल भी विंगा होया ना तो तुहाडिया प्यारी जी दोती की खबर उहदा राज अखबार च फाश हो जाना। गल होर जी मेरी सूह लैण वास्ते ना पिछे कोई बंदा ना भेजो। मैं महीने दी महीने आप आया करूंगा जब तक पैसे मिलते रहेंगे ते दास दा मूंह भी बंद रहेगा। चंगा जी सत श्री अकाल। बड़े दिन हो गए सी मिलिया नूं सोचिया हाल चाल ही पुछे आईए। जिहड़ी तेरी जात है ना वो तो अपने मां बाप दा हाल ना पुछे होरां दा तां की पुछना। दस क्यों आया? क्या बात है क्या बात है। तुसीं सिर्फ नाम दे सरपंच ने ਤੁਹਾਡੀ ਗੱਲਬਾਤ ਚ ਵੀ ਪੂਰੀ ਸਰਪੰਚੀ ਝਲਕਦੀ ਹੈ। ਚਲੋ ਮੁੱਦੇ ਦੀ ਗੱਲ ਤੇ ਆਉਂਦੇ ਆ। ਮੈਨੂੰ ਪੂਰੇ 5 ਲੱਖ ਚਾਹੀਦੇ ਸੀ ਹੁਣੇ ਤੇ ਇਸੇ ਵੇਲੇ। ਜਿੰਨੀ ਤੇਰੀ ਔਕਾਤ ਹੈ ਨਾ ਉਡੀ ਉਹ ਗੱਲ ਕਰਨੀ ਚਾਹੀਦੀ ਹੈ। ਤੇਰੇ ਵਰਗੇ 36 ਚੰਡਦਾ ਮੈਂ ਰੋਜ਼। ਜ਼ਰੂਰ ਚੰਡ ਦੇਵਾਂਗੇ ਜ਼ਰੂਰ ਚੰਡ ਦੇਵਾਂਗੇ ਪਰ ਮੈਨੂੰ ਉਹਨਾਂ 36 ਅੱਟਣਾ ਚਾਹੁੰਦਾ। ਜੇ ਮੈਂ ਤੁਹਾਡੀ ਧੀ ਨੂੰ ਜਾ ਕੇ ਸਾਰਾ ਕੁਛ ਸੱਚ ਸੱਚ ਦੱਸਦਾ ਨਾ ਤਾਂ ਤੁਹਾਡੀ ਔਕਾਤ ਵੀ ਉਹਨਾਂ 36 ਵਰਗੀ ਹੋ ਜਾਂਦੀ। ਤਾਂ ਬਹੁਤੀ ਸਰਪੰਚੀ ਨਾ ਝਾੜੋ ਜੀ ਮੈਨੂੰ ਹੁਣੇ ਚੁੱਪਚਾਪ ਪੈਸੇ ਦਿਓ ਤੇ ਮੈਂ ਵੀ ਚੁੱਪਚਾਪ ਚਲਾ ਜਾਣਾ। ਤੇਰੀ ਇੰਨੀ ਹਿੰਮਤ ਤੂੰ ਰਿਪੋਰਟਾਂ ਪਾਵਲੀ ਦੇ ਘਰ ਪਹੁੰਚਾ ਦਿੱਤੀਆਂ। ਹੁਣ ਤੁਸੀਂ ਤਾਂ ਵਿਖਾਉਂਦੇ ਨੀ ਜੀ ਪਰ ਮੈਨੂੰ ਤਾਂ ਵਿਖਾਉਣੀ ਪੈਣੀ ਹੈ ਨਾ ਤੇ ਨਾਲ ਜਦ ਤੱਕ ਮੈਨੂੰ ਪੈਸੇ ਨਹੀਂ ਮਿਲ ਜਾਂਦੇ ਨਾ ਇਹ ਹਿੰਮਤ ਮੈਂ ਵਿਖਾਉਂਦਾ ਰਹੂੰਗਾ ਜੀ। ਆਪਣੀ ਹੱਦ ਚ ਰਹਿ ਤੂੰ ਹਜੇ ਜਾਣਦਾ ਨੀ ਮੈਂ ਕੀ ਕਰ ਸਕਦਾ। ਤੁਹਾਡਾ ਤਾਂ ਪਤਾ ਨੀ ਜੀ ਪਰ ਮੇਰਾ ਤੁਸੀਂ ਵੇਖ ਹੀ ਲੈ ਕੇ ਮੈਂ ਕੀ ਕੁਛ ਕਰ ਸਕਦਾ। ਬਾਕੀ ਤੁਹਾਡੀ ਮਰਜ਼ੀ ਹੈ ਜੀ। ਮੈਨੂੰ ਉਸੇ ਜਗ੍ਹਾ ਮਿਲ ਜਿੱਥੇ ਕੱਲ ਮਿਲਿਆ ਸੀ ਪੈਸੇ ਤੈਨੂੰ ਮਿਲ ਜਾਣਗੇ। ਹਾਂਜੀ ਹਾਂਜੀ ਤੁਹਾਡੇ ਤੋਂ ਪਹਿਲਾਂ ਪਹੁੰਚ ਜਾਊਂਗਾ ਜੀ। ਪੈਸਿਆਂ ਲਈ ਤਾਂ ਮੈਂ ਕਿਤੇ ਵੀ ਪਹੁੰਚ ਸਕਦਾ। ਸੱਚੀ ਹੱਦ ਤੋਂ ਵੱਧ ਕਮੀਨਾ ਹੈ ਤੂੰ। ਉਹ ਤਾਂ ਹੈਗਾ ਜੀ। ਥੈਂਕ ਯੂ ਜੀ। ਬਸ ਥੋੜਾ ਜਿਹਾ ਡਰਾ ਕੇ ਰੱਖਣਾ ਪੈਂਦਾ। ਥੋੜਾ ਥੋੜਾ ਡਰਾਈ ਜਾਓ ਤੇ ਆਂਡੇ ਜਿੰਨੇ ਮਰਜ਼ੀ ਲਈ ਜਾਓ। ਬੱਲੇ ਲੱਡੂ ਬੱਲੇ ਕਮਾਲ ਆ ਤੂੰ। ਡਾਕਟਰ ਖੰਨਾ ਨੇ ਸਾਨੂੰ ਬੜਾ ਚੰਗਾ ਡਾਕਟਰ ਸੁਜੈਸਟ ਕੀਤਾ ਸੀ ਕਰਨ ਜੀ। ਡਾਕਟਰ ਗੁਰਵੀਰ ਬੜੇ ਸਮਝਦਾਰ ਡਾਕਟਰ ਨੇ ਕਰਨ ਜੀ। ਮੈਨੂੰ ਤਾਂ ਉਹਨਾਂ ਤੇ ਪੂਰਾ ਯਕੀਨ ਹੈ। ਹਾਂ ਪਵਨੀ ਹੁਣ ਤੈਨੂੰ ਜ਼ਿਆਦਾ ਸਟ੍ਰੈਸ ਲੈਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਆਈ ਐਮ ਸ਼ੋਰ ਸਾਨੂੰ ਚੰਗੇ ਰਿਜ਼ਲਟਸ ਵੀ ਮਿਲਾਂਗੇ ਤੇ ਸਾਡੀ ਇੱਛਾ ਛੇਤੀ ਪੂਰੀ ਹੋ ਜਾਣੀ। ਤੁਸੀਂ ਆਰਾਮ ਨਾਲ ਪੈ ਜਾਓ ਮੈਂ ਕੁਛ ਕਰਦਾ। ਹਾਂ ਇੰਜੈਕਸ਼ਨ ਲੱਗਣ ਤੋਂ ਬਾਅਦ ਇੱਕ ਬੁਖਾਰ ਨਾਲ ਦਾ ਚੋਰ ਪਾਵਨੀ ਜੀ ਨੂੰ ਘੇਰ ਲਵੇ ਤੇ ਉਹਨਾਂ ਚੱਕਰਾਂ ਵਿੱਚ ਇਹਨਾਂ ਨੂੰ ਚੱਕਰ ਆਉਣ ਲੱਗ ਜਾਣ ਤੇ ਤੁਸੀਂ ਟੈਨਸ਼ਨ ਨਾ ਲੈਣ ਜੀ। ਡਾਕਟਰ ਸਾਹਿਬ ਮੈਂ ਤਾਂ ਬਸ ਇੰਨਾ ਹੀ ਚਾਹੁੰਦਾ ਕਿ ਪਾਵਨੀ ਬਿਲਕੁਲ ਠੀਕ ਰਹੇ ਉਹਨੂੰ ਕੋਈ ਵੀ ਤਕਲੀਫ ਨਾ ਹੋਵੇ ਬਾਕੀ ਤੁਹਾਡੀ ਜ਼ਿੰਮੇਵਾਰੀ। ਵੇਖੋ ਸਰ ਇਹਨਾਂ ਦਾ ਤੁਹਾਨੂੰ ਪਤਾ ਹੀ ਹੋਣਾ ਕਿ ਇਹਦੇ ਵਿੱਚ ਥੋੜ੍ਹਾ ਬਹੁਤ ਰਿਸਕ ਹੈ ਮੇਰੇ 'ਤੇ ਭਰੋਸਾ ਰੱਖੋ ਮੈਂ ਹਰ ਵੇਲੇ ਤੁਹਾਡੇ ਨਾਲ ਖੜਾ ਤੇ ਵੈਸੇ ਵੀ ਇਸ ਸਟੇਟਮੈਂਟ ਤੋਂ ਬਾਅਦ ਤੁਹਾਨੂੰ ਇਹਦੇ ਨਾਲ ਪਿਆਰ ਹੋ ਜਾਏਗਾ। ਪਾਣੀ ਥੋੜਾ ਸਾ ਉੱਠ ਕੇ
थोड़ा जाओ। तुसी ले जाओ, आ जाओ। तुसी आराम करो, सब कुछ ठीक हो जाना है, टेंशन ना लो, तो मैं सब कुछ देख लवांगा। हाँ करण जी, आज तो मैंने इंजेक्शन भी लग गया, ते जिवे डॉक्टर गुरवीर कह रहे थे ना, असी ओवा ही करेंगे। नहीं पावनी, तू मेरे लिए सब तो पहला है, बाकी सब बाद विच, ते इहदे बारे बिल्कुल भी सोचने की कोई लोड़ नहीं है, तू बस आराम कर, सब ठीक हो जाना है। एक गल दस पावनी, 6 साल हो गए तेरे व्याह नूं, अज तक तू कोई गुड न्यूज तो दिती नहीं। आहो अगे तो 6 साल विच 6-6 बच्चे जन्म दिंदियां सी जनानियां, तेरे कोल हजे एक भी नहीं होया। मैनूं बच्चा चाहिदा करण जी, करण जी मैनूं बच्चा चाहिदा, मैनूं बच्चा चाहिदा करण जी, करण जी मैनूं बच्चा चाहिदा, मैनूं बच्चा चाहिदा, मैनूं बच्चा चाहिदा। डॉक्टर, कल रात मेरी तबीयत बहुत खराब हो गई सी, हुण की होएगा? मिसेस खुराना, सब तो पहला तो तुसी टेंशन ना लो, ये बहुत आम जी गल है, आज तो तुसी ठीक हो ना, ते आज हार्मोनल इंजेक्शन तो बाद तुसी अपने बच्चे बारे सोच सकते हो। सच्ची सब ठीक हो जाएगा ना डॉक्टर? हाँ हाँ सब ठीक है, मैं कह रहा ना, बस तुसी थोड़ा शांत रहो। हाँ जी।